सोम्स होता है तो तुसी वेख रहे हो एवन पंजाबी टीवी। दोस्तों सोशल मीडिया से एक वीडियो वायरल हो रहा, उस वायरल वीडियो के दसिया जा रहा कि पाकिस्तान लाहौर का यह वीडियो है और जिस दे विच कुछ लोगों वालों महाराजा रणजीत सिंह दे बुत दे नाल छेड़छाड़ की जा रही है और इतों तक कि महाराजा रणजीत सिंह की जिड़ी प्रतिमा है जिड़ी घोड़े के उपर बैठे हुए ने उसनू तोड़ के नीचे गिरा दिता है। मेरे नाल पाकिस्तान लाहौर तो असम दुरानी जी जुड़ चुके हैं, उन्हां तो इस दे नाल संबंधित सारी जानकारी लेने हैं कि लाहौर के किस एरिए की खबर है और ये कौन लोग ने जिहड़े इस तरह के प्यार ते मुहब्बत दे नाल रहने वाले लोगों के मतलब इस तरह उन्होंने अंजाम देंदे ने। दुरानी साहब सब तो पहला नमस्कार, अस्सलाम वालेकुम। जी जी वालेकुम वालेकुम जी। सोमे साहब कैसे मजा ने, ठीक हो सर तुसी? मैं बिल्कुल ठीक हूँ और खबर लाहौर से आ रही है कि महाराजा रणजीत सिंह के बुत को तोड़ा जा रहा है, क्या कहना चाहते हैं सर आप? महाराजा रणजीत सिंह के बुत को तोड़ा जा रहा है सर, देखो अपना सर खबर ते है लेकिन सर गल हैगी है कि इनू थानू भी पता सर, असी भी सहाफत दे जिस मैदान च बैठे इत्थे बाज़ औकात खबरां इस बुरी तरह घड़ियां जांदियां ने कि उहनां दा जिहड़ा बेसिक हुंदी है उहनां दी बुनियाद इन्नी हुंदी नहीं लेकिन उहदे उत्ते बहुत बड़ा किला कायम कर लिता जांदा है। ठीक है सर, यह गल होई है लेकिन ये तुसीं ये भी देखो ना कि लाहौर वर्गा शहर जिहड़ा कि पंजाब दा दिल हैगा, सेंटर हैगा, बल्कि मैं कहना है कि पूरे पाकिस्तान दा सेंटर हैगा ते पंजाब दा या पूरे पाकिस्तान दी सकाफत दा गढ़ हैगा जी। उस शहर दे बिल्कुल दरमियान च एक अजायब घर मौजूद है जिहड़ा कि पाकिस्तान दा एक ऐसी जगह हैगी है जिथे इंडिया पाकिस्तान दी जिहड़ी तारीख हैगी है उहदे मुताबिक उहदे तो भी पिछे दी चीज़ां लै लो, असी मसलन कि तुसीं हड़प्पा दौर दी लै लो, मोहनजोदड़ो दौर दी चीज़ां भी लै लो, उत्थे तिकर दी तारीख दी चीज़ां उत्थे मौजूद ने ते उत्थे जी पाकिस्तान गवर्नमेंट ने उत्थे एक मोनूमेंटल जिहड़ा हैगा उह राजा रणजीत सिंह दा उत्थे प्लेस कीता जी। उह सिर्फ इस वास्ते नहीं कीता कि राजा रणजीत सिंह जिहड़े सीगा उह सिखां दा सीगा या उह इक होर शायद नहीं, बेसिकली पंजाब दा कल्चर जिहड़ा सीगा, पंजाब दे कल्चर नूं प्रमोट करन वास्ते उन्होंने उत्थे एक मोनूमेंटल लाया जी। ते देखो गल है कि दूसरी गल है कि देखो ये ना जिहड़ा तुसी गल कर रहे हो ढा दिता सर, गल है कि इहो जे ना ये जिहड़े पागल लोग होंदे ने ना इन्हां दा कोई अकल ना दीन हैगी ना मौत हैगी है इन्हां नूं। मैं ते इह कहांगा कि देखो ये मुल्क पाकिस्तान बनिया सीगा अकलियतां दे तहफ्फुज़ वास्ते, यानी कि पाकिस्तान दा जिहड़ा मोटिव हैगा उह पाकिस्तान दे झंडे दे दो रंग ने, ठीक है जी, एक हरा हैगा ते एक हैगा चिट्टा। बिल्कुल हरा रंग जिहड़ा हैगा तुहानूं पता है उह इस्लाम दा रंग हैगा, मज़हब जिहड़ा इस्लाम हैगा उह हरियावल दा उहदा उहनूं रिप्रेजेंट कीता जांदा जी। ते जिहड़ा चिट्टा रंग हैगा उह झंडे च इस वास्ते हैगा क्योंकि अकलीयतां दा रंग आ। बिल्कुल ते कायद-ए-आज़म मुहम्मद अली जिन्ना ने जिहड़ी पहली तकरीर कीती सी जिहनूं कि खुतबा भी कहा जांदा हैगा, पहला जिहड़ा उहनां दा सीगा तकरीर जिहड़ी सीगी उह इही सीगी कि इह मुल्क जिहड़ा हैगा उहदे अंदर इस रियासत दे अंदर अकलीयतां नूं उही हकूक मिलणगे जिहड़े कि एक मेजोरिटी जिहड़ी हैगी इस मुल्क दी उह अपने हकूक दे मुताबिक मज़हबी रसूमात अदा कर रही है। बिल्कुल इह जिहड़ी तुसीं गल कीती है सर जी जी जिहड़ी तुसीं गल कर रहे हो ना, इह सर देखो इह तुहाडे वाले पासे भी ने साडे वाले पासे भी ने, इह दो चार एवें लोंडे लपाड़े जे फिर रहे हुंदे ने, असीं इहनां दे उत्ते जे अपना एनर्जी ज़ाया करनी शुरू कर दई ना ते सर इहदा फायदा कोई नहीं, क्योंकि इह लोकी चाहुंदे ने कि जिहड़ा दोवें जिहड़े भरा ने जिहड़े दोवें हमसाया मुल्क ने इह जो ही मिल बह के कोई गल करन दी कोशिश करदे ने इह दोवां दे विचों कोई ना कोई इक अद्धा कुछ है उठदी है कोई इहो जी हरकत कर लैंदे ने जो अपनी जिन्नी भी जिहड़ी एनर्जी हुंदी है उस थोड़ी या मेरी एनर्जी जिहड़ी हैगी असीं उस पॉइंट दे छोटे जे मसले दे उत्ते ला दिंदे आ। लेकिन दुरानी साहब इसका प्रभाव जिहड़ा है भारत दे विच भी देखण नूं मिल रहा है और लोग जिहड़े ने ओ इमरान खान नूं कह रहे हैं कि इमरान खान नूं पुछणा चाहीदा कि मतलब महाराजा रणजीत सिंह दा जिहड़ा बुत है इसनूं क्यों तोड़िया जा रहा है, और पंजाब खास करके जे पंजाब की गल करिए ते पंजाब दे विच सिख जथेबंदियों वालों भारी रोस है, हर पंजाबी दे दिल विच इस करतूत नूं लैके उस शख्स दे प्रति उस संस्था दे प्रति काफ़ी रोस नज़र आ रहा है।
ਤੁਸੀਂ ਜਿਹੜੀ ਗੱਲ ਕੀਤੀ ਹੈ, ਤੁਸੀਂ ਦੇਖੋ ਆਪਣੀ ਆਪਣੀ ਗੱਲ ਦਾ ਜਿਹੜਾ ਤੁਸੀਂ ਸਵਾਲ ਕੀਤਾ ਉਹ ਤੁਸੀਂ ਜਵਾਬ ਆਪ ਹੀ ਦੇ ਛੱਡਿਆ। ਤੁਹਾਡਾ ਸਵਾਲ ਤੁਸੀਂ ਉਹ ਇਹ ਗੱਲ ਤੁਸੀਂ ਗੱਲ ਕੀਤੀ ਕਿ ਇਮਰਾਨ ਖਾਨ ਕੋਲੋਂ ਤੁਸੀਂ ਲੋਕੀ ਪੁੱਛ ਰਹੇ ਨੇ, ਉਹਨੂੰ ਪੁੱਛ ਸਰ ਮੈਨੂੰ ਗੱਲ ਦੱਸੋ ਕਿ ਇਮਰਾਨ ਗੌਰਮੈਂਟ ਦੇ ਆਉਣ ਤੋਂ ਪਹਿਲੇ ਜਿਹੜੇ ਸਿੱਖ ਯਾਤਰੀ ਜਾਂ ਸਿੱਖ ਜਿਹੜੇ ਭਰਾ ਜਿਹੜੇ ਆਉਂਦੇ ਸਨ ਆਪਣਾ ਇੱਥੇ ਪੰਜਾਬ ਦੇ ਅੰਦਰ ਜਾਂ ਪਾਕਿਸਤਾਨ ਦੇ ਅੰਦਰ, ਜਦੋਂ ਦਾ ਇਮਰਾਨ ਖਾਨ ਸਾਹਿਬ ਜਿਹੜੇ ਨੇ ਉਹ ਵਜ਼ੀਰ ਆਜ਼ਮ ਬਣੇ ਨੇ, ਤੁਸੀਂ ਦੇਖੋ ਕਿ ਸਾਰੇ ਤੋਂ ਜ਼ਿਆਦਾ ਸਹੂਲੀਅਤ ਜਿਹੜੀਆਂ ਨੇ ਉਹ ਕਿਹਨਾਂ ਨੂੰ ਮਿਲੀਆਂ ਨੇ? ਸਿੱਖ ਬਰਾਦਰੀ ਨੂੰ ਮਿਲੀ ਹੈ ਨਾ, ਠੀਕ ਹੈ। ਪਰ ਇਸ ਤਰ੍ਹਾਂ ਦੀਆਂ ਇੱਕ ਐਸਾ ਬਿਲਕੁਲ ਦੁਰਾਨੀ ਸਾਹਿਬ ਤੁਹਾਡੀ ਗੱਲ ਨਾਲ ਮੈਂ ਐਗਰੀ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਮੈਂ ਹੁਣ ਦੂਸਰੀ ਜਗ੍ਹਾ ਤੇ ਆ ਰਿਹਾ, ਦੂਸਰੀ ਜਗ੍ਹਾ ਤੇ ਆ ਰਿਹਾ ਜਿਹੜੀ ਤੁਸੀਂ ਗੱਲ ਕੀਤੀ ਕਿ ਉਹਨੂੰ ਪੁੱਛ ਗੱਛ ਕੀਤੀ ਜਾਵੇ। ਸੱਚੀ ਗੱਲ ਹੈਗੀ ਹੈ ਕਿ ਇੱਕ ਇੱਕ ਬੰਦਾ ਹੈਗਾ ਉੱਠਦਾ ਹੈਗਾ, ਉਹ ਇੰਡੀਵਿਜੁਅਲੀ ਇੱਕ ਇੱਕ ਹਰਕਤ ਕਰਦਾ। ਮੈਂ ਹੁਣੀ ਆਪਣਾ ਜਦੋਂ ਮੈਨੂੰ ਇਹ ਸਵੇਰੇ ਮੈਨੂੰ ਇਸ ਗੱਲ ਦਾ ਪਤਾ ਲੱਗਾ, ਮੈਂ ਆਪਣੇ ਸੋਰਸਿਸ ਨਾਲ ਗੱਲ ਕੀਤੀ ਹੈ, ਬਲਕਿ ਆਫ ਦੀ ਰਿਕਾਰਡ ਜਿਹੜੀ ਤੁਹਾਡੀ ਮੇਰੀ ਜਦੋਂ ਕਨਵਰਸੇਸ਼ਨ ਹੋ ਰਹੀ ਸੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀਗਾ ਕਿ ਕੁਛ ਸਾਡੇ ਦੋਸਤ ਨੇ ਮੇਰੇ ਬੜੇ ਅੱਛੇ ਮਿੱਤਰ ਨੇ ਜਿਹੜੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ, ਮੈਂ ਆਪਣੇ ਉਸਤਾਦ ਨਾਲ ਵੀ ਗੱਲ ਕੀਤੀ ਹੈ। ਤੇ ਸਰ ਇਹ ਜਿਹੜੀ ਵੀ ਹਰਕਤ ਹੋਈ ਹੈ ਨਾ, ਇੱਕ ਇੰਡੀਵਿਜੁਅਲ ਹਰਕਤ ਹੋਈ ਹੈ, ਬਿਲਕੁਲ ਇਹਦੇ ਅੰਦਰ ਪਤਾ ਤਾਂ ਲੱਗਣਾ ਚਾਹੀਦਾ ਕਿ ਇਹ ਸ਼ਖਸ ਕੌਣ ਹੈ ਜਿਸ ਨੇ ਮਤਲਬ ਐਡੀ ਵੱਡੀ ਇੱਕ ਐਡਾ ਵੱਡਾ ਮਤਲਬ ਕਹਿ ਸਕਦੇ ਆ ਹਿਮਾਕਤ ਕੀਤੀ ਹੈ ਔਰ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਨੂੰ ਤੋੜਨ ਲਈ। ਆਖਿਰ ਇਸ ਦੇ ਪਿੱਛੇ ਕੀ ਤਾਕਤ ਹੈ, ਕਿਹੜੀ ਤਾਕਤ ਕੰਮ ਕਰ ਰਹੀ ਹੈ ਸਰ? ਨਹੀਂ ਕੋਈ ਤਾਕਤ ਨਹੀਂ ਹੈਗੀ, ਕੋਈ ਐਸੀ ਤਾਕਤ ਨਹੀਂ ਹੈਗੀ। ਇਹ ਫੋਨੈਟਿਕਸ ਹੁੰਦੇ ਨੇ, ਇਹ ਉਹ ਜਿਹੜੇ ਪਾਗਲ ਹੁੰਦੇ ਨੇ, ਉਹਨਾਂ ਨੂੰ ਕੋਈ ਸਮਝ ਨਹੀਂ ਹੁੰਦੀ। ਉਹ ਵੱਡੇ ਤੋਂ ਵੱਡਾ ਵੀ ਕੰਮ ਕਰ ਲੈਂਦੇ ਨੇ, ਬਾਅਦ ਚ ਕਹਿੰਦੇ ਕਿ ਅੱਛਾ ਇਹ ਸਾਡੇ ਕੋਲੋਂ ਹੋ ਗਿਆ। ਇਸ ਗੱਲ ਤੋਂ ਕਤਾ ਨਾ ਦਰ, ਉਹਨਾਂ ਨੂੰ ਐਸੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਕਿਸੇ ਗੱਲ ਦੀ ਸਮਝ ਨਹੀਂ ਹੁੰਦੀ। ਉਹਨਾਂ ਨੂੰ ਬਸ ਜਿਹੜੀ ਗੱਲ ਇੱਕ ਵਾਰੀ ਦਿਮਾਗ 'ਚ ਅੜ ਗਈ, ਉਹ ਕਹਿੰਦੇ ਨਾ ਮੇਰੀ ਅੜ ਗਈ ਗਰਾਰੀ। ਉਹ ਜਦੋਂ ਗਰਾਰੀ ਅੜਦੀ ਹੈ ਨਾ, ਤਾਂ ਫਿਰ ਉਹ ਅਜੀਬ ਅਜੀਬ ਦੀ ਹਰਕਤਾਂ ਕਰ ਲੈਂਦੇ ਨੇ। ਕੁਛ ਲੋਕ ਐਸੇ ਹੁੰਦੇ ਨੇ ਉਹਨਾਂ ਨੂੰ ਪਰਮਾਨੈਂਟ ਹੋਣ ਦਾ ਬੜਾ ਸ਼ੌਕ ਹੁੰਦਾ, ਠੀਕ ਹੈ। ਬਿਲਕੁਲ ਬਿਲਕੁਲ, ਜੇ ਆਪਣਾ ਜੇ ਉਹ ਇੱਕ ਦੇਖੋ ਨਾ, ਇੱਕ ਇੰਡੀਵਿਜੁਅਲ ਦੀ ਹਰਕਤ ਦੇ ਉੱਤੇ, ਜਿਸ ਤਰ੍ਹਾਂ ਤੁਸੀਂ ਲਾਸਟ ਟਾਈਮ ਮੇਰੇ ਨਾਲ ਗੱਲ ਕੀਤੀ ਤਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਪਰਵੇਜ਼ ਮੁਸ਼ਰਫ ਦੇ ਇੱਕ ਇੰਡੀਵਿਜੁਅਲ ਬੰਦੇ ਦੇ ਕਿਸੇ ਅਮਲ ਦੇ ਉੱਤੇ ਮੈਂ ਕਿਉਂ ਸਟੈਂਡ ਲਵਾਂ, ਮੈਂ ਉਹਨੂੰ ਕਿਸੇ ਤਰ੍ਹਾਂ ਵੀ ਜਸਟੀਫਾਈ ਨਹੀਂ ਕਰ ਸਕਦਾ, ਠੀਕ ਹੈ। ਸੋ ਦੁਰਾਨੀ ਸਾਹਿਬ ਬਹੁਤ ਬਹੁਤ, ਮੇਰਾ ਕਹਿਣਾ ਹੈ ਜੀ ਜੀ ਪਲੀਜ਼ ਕੈਰੀ ਔਨ, ਜਾਂਦੇ ਜਾਂਦੇ ਹਾਂ, ਮੇਰਾ ਕਹਿਣਾ ਇਹ ਹੈਗਾ ਕਿ ਸਾਨੂੰ ਜਿਹੜੇ ਦੋਵੇਂ ਅਸੀਂ ਜਿਹੜੇ ਮੁਲਕ ਹੈਗੇ ਆ, ਹਮਸਾਏ ਹੈਗੇ ਆ, ਇੰਡੀਆ ਪਾਕਿਸਤਾਨ ਜਿਹੜਾ ਹੈਗਾ, ਉਹਨੂੰ ਸਾਰਿਆਂ ਤੋਂ ਪਹਿਲੇ ਇਹ ਚੀਜ਼ ਵੇਖਣੀ ਚਾਹੀਦੀ ਆ ਕਿ ਜਿਵੇਂ ਤੁਹਾਡੇ ਆਪਣਾ ਇੰਡੀਆ ਦੇ ਅੰਦਰ ਅਖੰਡ ਭਾਰਤ ਵਾਲੇ ਬੈਠੇ ਨੇ ਜਾਂ ਸਾਡੇ ਮੁਲਕ ਦੇ ਅੰਦਰ ਬੈਠੇ ਨੇ, ਆਪਣਾ ਜਿਹੜਾ ਗਜ਼ਵਾ ਹਿੰਦ ਸ਼ੁਰੂ ਕਰਨਾ ਚਾਹ ਰਹੇ ਨੇ, ਤੁਸੀਂ ਵੀ ਤਲਵਾਰਾਂ ਤੇਜ਼ ਕੀਤੀ ਬੈਠੇ ਹੋ, ਇਹ ਵੀ ਖੰਜਰ ਨੂੰ ਧਾਰ ਲਾ ਕੇ ਬੈਠੇ ਨੇ, ਸਾਨੂੰ ਸਾਰਿਆਂ ਤੋਂ ਪਹਿਲੇ ਐਸੇ ਬੰਦਿਆਂ ਨੂੰ ਜਿਹੜੇ ਬਹੁਤ ਹੀ ਮਾਇਨੋਰਿਟੀਜ਼ ਦੇ ਅੰਦਰ ਹੈਗੇ ਨੇ, ਉਹਨਾਂ ਨੂੰ ਇੱਕ ਪੁਆਇੰਟ ਦੇ ਉੱਤੇ ਤੋਂ ਉੱਤੇ ਜ਼ਿਆਦਾ ਕਵਰੇਜ ਨਹੀਂ ਦੇਣੀ ਚਾਹੀਦੀ। ਕਿਉਂਕਿ ਜੇ ਅਸੀਂ ਆਪਣੀ ਦੇਖੋ, ਤੁਸੀਂ ਵੀ ਮੀਡੀਆ ਤੋਂ ਤਾਲੁਕ ਰੱਖਦੇ ਹੋ, ਮੇਰਾ ਵੀ ਤਾਲੁਕ ਥੋੜਾ ਬਹੁਤ ਮੀਡੀਆ ਦੇ ਨਾਲ ਹੈਗਾ, ਜੇ ਅਸੀਂ ਇਹਨਾਂ ਨੂੰ ਮੀਡੀਆ ਤੋਂ ਅਸੀਂ ਇਹਨਾਂ ਨੂੰ ਕਵਰੇਜ ਦੇਣੀ ਸ਼ੁਰੂ ਕਰ ਦਿਆਂਗੇ, ਇਹ ਹਾਈਪ ਕ੍ਰੀਏਟ ਹੋ ਜਾਂਦੀ ਹੈ। ਜਦੋਂ ਹਾਈਪ ਕ੍ਰੀਏਟ ਹੋ ਜਾਏਗੀ ਤੇ ਇਹ ਲੋਕ ਆਟੋਮੈਟਿਕ, ਅਸਲ 'ਚ ਸਰ ਇਹ ਚਾਹੁੰਦੇ ਇਹ ਨੇ, ਇਹਨਾਂ ਦੀ ਤਾਕਤ ਹੀ ਇਹੀ ਹੈਗੀ ਆ ਕਿ ਇਹਨਾਂ ਨੂੰ ਜਿੰਨਾ ਤੁਸੀਂ ਅਸੀਂ ਡਿਸਕਸ ਕਰਾਂਗੇ ਉਨਾ ਹੀ ਜ਼ਿਆਦਾ ਉੱਭਰ ਕੇ ਬਾਹਰ ਆਉਣਾ ਸ਼ੁਰੂ ਹੋ ਜਾਂਦੇ ਨੇ। ਬਿਲਕੁਲ ਦੁਰਾਨੀ ਸਾਹਿਬ ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦੇ ਰਿਹਾ ਔਰ ਤੁਸੀਂ ਆਪਣੇ ਦਿਲ ਦੇ ਜਜ਼ਬਾਤ ਸਾਡੇ ਨਾਲ ਸਾਂਝੇ ਕੀਤੇ ਨੇ, ਬਹੁਤ ਬਹੁਤ ਮਿਹਰਬਾਨੀ ਸਰ, ਥੈਂਕ ਯੂ ਵੈਰੀ ਮੱਚ ਜਨਾਬ, ਬੜੀ ਮਿਹਰਬਾਨੀ। ਔਰ ਦੋਸਤੋ ਮੈਂ ਦੱਸਣਾ ਚਾਹੁੰਦਾ ਕਿ ਮੇਰੇ ਨਾਲ ਪਾਕਿਸਤਾਨ ਲਾਹੌਰ ਤੋਂ ਅਸਮ ਦੁਰਾਨੀ ਜੀ ਜੁੜੇ ਸਨ, ਜਿਹੜੇ ਕਿ ਦੱਸ ਰਹੇ ਸਨ ਕਿ ਲੋਕ ਨੇ ਕੁਛ ਮਤਲਬ ਜਿਹੜੇ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਹਰਕਤ ਦਿੰਦੇ ਨੇ ਔਰ ਸਵੇਰ ਦੀ ਇਹ ਖਬਰ ਵਾਇਰਲ ਹੋ ਰਹੀ। ਅਸੀਂ ਚਾਹੁੰਦੇ ਸੀ ਕਿ ਪਾਕਿਸਤਾਨ ਤੋਂ ਕੋਈ ਰਿਪੋਰਟਰ ਸਾਡੇ ਨਾਲ ਸੰਪਰਕ ਵਿੱਚ ਆਵੇ, ਕਾਫੀ ਦੇਰ ਦੇ ਟਰਾਈ ਕਰ ਰਹੇ ਹਾਂ ਲੇਕਿਨ ਆਖਿਰਕਾਰ ਇਹਨਾਂ ਨੇ ਗੱਲਬਾਤ ਕੀਤੀ ਹੈ ਔਰ ਸਵੇਰ ਤੋਂ ਲੈ ਕੇ ਹੁਣ ਤੱਕ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਦੇ ਨਾਲ ਛੇੜਛਾੜ ਉਸਨੂੰ ਤੋੜਿਆ ਗਿਆ ਹੈ ਕੁਛ ਇੱਕ ਲੋਕਾਂ ਵੱਲੋਂ ਔਰ ਕੀ ਕਾਰਨ ਹੈ ਇਸ ਦੇ ਪਿੱਛੇ ਵੀ ਮਤਲਬ ਏਵਨ ਪੰਜਾਬੀ ਚੈਨਲ ਦੁਬਾਰਾ ਫਿਰ ਇਹਨਾਂ ਲੋਕਾਂ ਨਾਲ ਗੱਲਬਾਤ ਕਰੇਗਾ। ਇਹ ਸੀ ਹੁਣ ਤੱਕ ਦੀ ਅਪਡੇਟ, ਨਵੀਆਂ ਅਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ ਏਵਨ ਪੰਜਾਬੀ ਟੀਵੀ ਦੇ ਨਾਲ। ਫ੍ਰੀ ਲੀਫ ਆਯੁਰਵੈਦਿਕ ਆਇਲ, 125 ਬਿਮਾਰੀਆਂ ਦਾ ਸੰਪੂਰਨ ਇਲਾਜ ਜਿਵੇਂ ਗਠੀਆ, ਸਰਵਾਈਕਲ, ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ, ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ, ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ। ਫ੍ਰੀ ਰਿਲੀਫ ਵਿਜ਼ੀਲੈਕਸ ਵੇਟ ਲੂਸ, ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਵਜ਼ਨ ਘਟਾਓ ਤੇ ਖੁਸ਼ ਹੋ ਜਾਓ। ਫ੍ਰੀ ਰਿਲੀਫ ਪਾਵਰ, ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ
रौनक, फीर लीफ पावर। कब्ज़ तो परेशान होण दी हुण जरूरत नहीं है, कब्ज़ तो छुटकारा पाउण लई आ गया कब्ज़ हर चूरन। कब्ज़ हर चूरन नूं अपनाओ ते कब्ज़ तो छुटकारा पाओ। हुण तक लखां मरीज लै चुके ने फायदा। वधेरे जानकारी लई तुसी संपर्क कर सकते हो 9478484087। नंबर एक बार फिर तुसी नोट कर सकते हो 9478484087।